सारिਆਂ ਨੂੰ सत श्री अकाल जी। परमजीत सिद्धू की किचन ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਪੁਦੀਨੇ ਧਨੀਏ ਦੀ ਦਹੀਂ ਵਾਲੀ ਚਟਨੀ, ਜਿਹੜੀ ਕਿ ਸੈਂਡਵਿਚ ਨਾਲ, ਪਕੌੜਿਆਂ ਨਾਲ, ਚਟਨੀ ਨਾਲ, मतलब ਕਿਸੇ ਵੀ ਤਰ੍ਹਾਂ ਦੇ ਸਨੈਕਸ ਨਾਲ ਜਿਹੜੀ ਬਹੁਤ ਵਧੀਆ ਲੱਗਦੀ ਹੈ। ਇਹਦੇ ਵਾਸਤੇ ਮੈਂ ਲਿਆ ਸੀਗਾ, ਮੈਂ ਥੋੜਾ ਧਨੀਆ ਤੋੜ ਲਿਆ ਸੀ ਕੁੱਟੀ ਦੇ ਕਰੀਬ, ਔਰ ਅੱਧਾ मतलब ਇਹ ਹੈਗਾ ਜਿਹੜਾ ਇੱਕ ਕਟੋਰੀ ਤੋਂ ਉੱਤੇ ਹੀ ਆ ਧਨੀਆ ਵੀ, ਜਿਹਨੂੰ ਮੈਂ ਤੋੜ ਕੇ ਲਿਆ ਕੇ ਤਾਂ ਵੱਡੀਆਂ ਜਿਹੜੀਆਂ ਸੀ ਡੰਡੀਆਂ ਪੱਕੀਆਂ ਹੋਈਆਂ ਉਹ ਉਤਾਰ ਕੇ ਤੇ ਨਾਲੋਂ ਜੜਾਂ ਲਾ ਕੇ ਤੇ ਬਾਕੀ ਸੀ ਜਿਹੜਾ ਉਹ 2 ਵਾਰੀ ਵਾਸ਼ ਕਰ ਲਿਆ ਸੀ, ਬਿਲਕੁਲ ਸੁਕਾ ਲਿਆ ਸੀਗਾ। ਹੁਣ ਤੇ ਇਹ ਹੈਗਾ ਆਪਣੇ ਕੋਲੇ ਅੱਧੀ ਕਟੋਰੀ ਹੈਗੀ ਆ ਪੁਦੀਨੇ ਦੇ ਪੱਤੇ, ਤਾਂ ਅੱਧੀ ਪੌਣੀ ਕਟੋਰੀ ਆਪਾਂ ਲਿਆ ਫਰੈਸ਼ ਦਹੀਂ, ਤੇ ਵਿੱਚ ਥੋੜੀ ਜਿਹੀ ਪਾਵਾਂਗੇ ਆਪਾਂ ਹਿੰਗ, ਔਰ ਇਹਦੇ ਵਿੱਚ ਪਾਵਾਂਗੇ 1 ਚਮਚ ਆਪਾਂ ਪਾਵਾਂਗੇ ਕੱਦੂਕਸ ਕੀਤਾ ਹੋਇਆ ਅਦਰਕ, ਤੇ 5 ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਹਰੇ ਧਨੀਏ ਨੂੰ ਤੇ ਪੁਦੀਨੇ ਨੂੰ ਜਿਹੜਾ ਮੋਟਾ ਕਟਿੰਗ ਕਰ ਲਾਂਗੇ। ਪਾਤਾ ਆਪਾਂ ਸਿੱਧਾ ਵੀ ਲੈਨੇ ਆ ਐਸੇ ਤਰ੍ਹਾਂ ਹੀ ਸਾਬੁਤ ਮਿਕਸਰ ਗ੍ਰਾਈਂਡਰ ਦੇ ਵਿੱਚ, ਪਰ ਉਹਦੇ ਨਾਲ ਨਾ ਜਿਹੜੇ ਹੁੰਦੇ ਆ ਇਹਦੇ ਪੁਦੀਨੇ ਦੇ ਲੰਬੇ ਡੰਡੀਆਂ ਹੁੰਦੀਆਂ, ਉਹਨਾਂ ਦੇ ਰੇਸ਼ੇ ਜੇ ਨਿਕਲਦੇ ਆ ਜਿਹੜੇ, ਉਹ ਥੋੜੇ ਅਜੀਬ ਜਿਹੇ ਲੱਗਦੇ ਆ। ਸਮੂਥ ਚਟਨੀ ਬਣਾਉਣ ਵਾਸਤੇ ਆਪਾਂ ਥੋੜਾ ਜਿਹਾ ਮੋਟਾ ਰਫਲੀ ਇਹਨਾਂ ਨੂੰ ਕੱਟ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਪੁਦੀਨੇ ਦੇ ਸੀ ਜਿਹੜੇ ਉਹ ਮੈਂ ਇੱਕ ਪੱਤਾ ਕੱਟ ਕੇ ਸੁੰਘ ਲਿਆ ਸੀਗਾ। ਇਹਨਾਂ ਨੂੰ ਆਪਾਂ ਮੋਟਾ ਕਟਿੰਗ ਕਰ ਲਾਂਗੇ। ਜਿਹੜੀਆਂ ਆਪਣੇ ਕੋਲੇ ਇਹ 5 ਮਿਰਚਾਂ, ਇਹਨਾਂ ਨੂੰ ਵੀ ਆਪਾਂ ਪਹਿਲਾਂ ਧੋ ਲਿਆ ਸੀਗਾ, ਤਾਂ ਮੋਟੇ ਇਹਨਾਂ ਨੂੰ ਵੀ ਕੱਟ ਲਾਂਗੇ ਰਫਲੀ ਜੀਆਂ। ਇਸੇ ਦੇ ਵਿੱਚ ਹੀ ਆਪਾਂ ਹੁਣ ਇਹ ਜਿਹੜਾ ਆਪਣੇ ਕੋਲੇ 1 ਚਮਚ ਅਦਰਕ ਦਾ ਪੇਸਟ ਹੈ ਉਹ ਪਾ ਲਾਂਗੇ। ਇੱਥੇ ਅਗਰ ਤੁਸੀਂ ਪਾਉਣਾ ਚਾਹੋ ਤਾਂ ਕੋਈ 4 ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ, ਪਰ ਇਹ ਕੱਚੀ ਰੱਖਣੀ ਹੈ ਚਟਨੀ, ਮੈਂ ਨਹੀਂ ਇਹਦੇ ਵਿੱਚ ਪਾ ਰਹੀਗੀ। ਅਗਰ ਪਸੰਦ ਹੈ ਤੁਹਾਨੂੰ ਤਾਂ ਤੁਸੀਂ ਪਾ ਲਓ। ਹੁਣ ਇਹਦਾ ਪੇਸਟ ਬਣਾ ਲਾਂਗੇ ਆਪਾਂ। ਹੁਣ ਇਹਦੇ ਵਿੱਚ ਆਪਾਂ ਜਿਹੜਾ ਅੱਧਾ ਚਮਚ ਪਾ ਦਾਂਗੇ ਕਾਲੇ ਨਮਕ ਦਾ, ਔਰ ਅੱਧਾ ਚਮਚ ਪਾਵਾਂਗੇ ਸਫੇਦ ਨਮਕ ਦਾ, ਪੌਣਾ ਚਮਚ ਆਪਾਂ ਪਾ ਦਾਂਗੇ ਸਾਬੁਤ ਜੀਰਾ, ਤੇ ਵਿੱਚ ਆਪਾਂ ਪਾ ਦਾਂਗੇ ਥੋੜੀ ਜਿਹੀ ਹਿੰਗ। ਹੁਣ ਆਪਾਂ ਇਹਦੇ ਵਿੱਚ 2 ਚਮਚ ਪਾਣੀ ਦੇ ਪਾ ਕੇ ਇਹਦਾ ਫਾਈਨ ਪੇਸਟ ਬਣਾ ਲਾਂਗੇ। ਪੇਸਟ ਆਪਣੀ ਬਣ ਗਈ। ਹੁਣ ਇਹਦੇ ਵਿੱਚ ਆਪਣੇ ਕੋਲੇ ਜਿਹੜਾ ਦਹੀਂ ਹੈ ਆਪਾਂ ਦਹੀਂ ਪਾ ਲਾਂਗੇ। ਹੁਣ ਵੇਖੋ ਇੱਕ ਚਟਨੀ ਦਾ ਕਲਰ ਇਸ ਤਰ੍ਹਾਂ ਦਾ ਨਾ, ਦਹੀਂ ਪਾਉਣ ਤੋਂ ਬਾਅਦ ਵੇਖੋ ਕਿੰਨਾ ਮਸਤ ਕਲਰ ਬਣਦਾ ਇਸ ਦਾ। ਹੁਣ ਇਹਨੂੰ ਆਪਾਂ है कितनी वधिया आपके हाथ की बनी है, साफ सुथरी है, बाकी फ्रेश है, होटल वर्गी धनिए हरे धनिए दी दही वाली चटनी है जी बन के अपने को रेडी है। देखो इनका कितना टैक्सचर ही बहुत वधिया है। किसी भी तरह का कोई आप सैंडविच तैयार करना है तो उसके वास्ते एक साइड से ग्रीन चटनी लगाओ और दूसरी साइड से लगा लेने टोमेटो केचप, भरांगे फिलिंग, अपना सैंडविच बन के रेडी है।
ਇਹਨੂੰ ਆਪਾਂ ਰੋਟੀ ਨਾਲ, ਚਪਾਤੀ ਨਾਲ, ਪਰੌਂਠੇ ਨਾਲ ਵੀ ਖਾ ਸਕਦੇ ਹਾਂ। ਤਾਂ ਸੈਂਡਵਿਚ ਹੋ ਗਿਆ ਜਾਂ ਕਿ ਪਕੌੜੇ ਹੋ ਗਏ, ਟਿੱਕੀ ਹੋ ਗਈ, ਸਮੋਸੇ ਹੋ ਗਏ, ਉਹਦੇ ਨਾਲ ਵੀ ਖਾ ਸਕਦੇ ਹਾਂ। ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਮੇਰੇ ਚੈਨਲ ਨੂੰ। ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ ਆ, ਇਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਹਰੇ ਧਨੀਏ ਦੀ ਦਹੀਂ ਵਾਲੀ ਚਟਨੀ ਕਿਸ ਤਰ੍ਹਾਂ ਦੀ ਲੱਗੀ। ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਥੈਂਕ ਯੂ।